अस्सलामुअलैकुम दोस्तों, मैं थोड़ा मेज़बान मियाँ मुहम्मद अफजल बट्टू। तो तुम देखते पे हो मेरा यूट्यूब चैनल डिजिटल किसान पाकिस्तान। तो जिस तरह मेरे किसान भाइयों को पता है, आलू तो कणक का टाइम आ चुका है, तो भरपूर काश्तकारी हो रही है, बिजाई हो रही है जनाब आलू की फसल से भी, तो कणक की भी। तो साढ़े पिछे लेजर करता पे 85, तो वो ड्राइवर नाल गलबात कर रहे भी इतने की बीजू है, ताकि पता चले आलू बीजू है या कणक है। तो ना ही उस को पुछने भी खर्चा किन्ना आएगा, या मजीद मालूमात लेने जनाब आलू या कणक के बारे। तो आओ चलिए ड्राइवर के कोल। मेरे प्यारे किसान भाइयों, आ जमीन तुम वेख रहे हो, इतने हैगी सी मुंजी। मुंजी की कटाई करन तो बाद टोका फेरिया गया है। टोका फेरन तो बाद जनाब इस दो मरतबा डिस्कां फेरिया ने। डिस्कां फेरन बाद फिर एक हल फेरा गया है। तो हुण जनाब कंप्यूटर करता पिया है। तो आप ड्राइवर नूं रोकने हैं जनाब, 5 मिनट आए तो उसका भी कीमती टाइम है। बाकी उहदे कोल पुछ रहे भी इत्थे की लगाऊ है, आलू या दूसरा कणक है। तो करने जनाब गल, सैटिंग मैटिंग करता हमें। अस्सलाम वालेकुम। वालेकुम सलाम जी, की हाल चाल ने? ठीक ठाक जी। इत्थे की लगाऊ है? आलू जी। यार अगे भी आलू तो हुण फिर आलू। हां जी। तो कोई कणक भी 4 किले लगावनी है? नहीं लगावनी है। किन्नी कणक लगावनी है? 7 एकड़। ते आलू किन्ने बना दे जी? आलू 30 एकड़। 30 किलो आलू? हां जी। ते कणक क्यों घट लगांदा पिया है? ओ ठेका नहीं पूरा करदी। ठेका पूरा नहीं करदी? 3 फसल आ जांदे आलू। आलू ते मक्की ते फिर मूंगी। हां जी। 3 फसल आ जांदे ने। हां जी। ठेका पूरा नहीं कर दी। ठेका किन्ना चलता पिया है? ठेका लाख दुखते हुआ करा। लाख दुखते हुआ खड़ा है? हाँ। आप जी मौजूदा बीजते पे, ये किन्ना ठेका है? सी आया थी 65,000 रुपया। 65,000 तो हम 35,000 ही बढ़ गया है। तो बहुत जुलम हो गया यार ये तो फिर। अच्छा मैंने दसो भी हूँ कंप्यूटर करा करके तो फिर किन्नी मरतबा हल फेरोगे, की करोगे? बहुत उच्च दो हड़ा भी ला था जी। अच्छा उच्चा बोलियो थोड़ा जी। दो हड़ा ला उत्तर रोटा वाट है। अच्छा उत्तर बहुत थी हड़ा ला तो बहुत रोटा वाट है। अच्छा बहुत थी हड़ा ला तो बहुत रोटा वाट है। अच्छा बहुत उत्तर थी ला तो खेल गया। तो चीजल कद नहीं फेरा? नहीं फेरा जी। ये तो 85 ना दबा के हल फेर दे जी। हाँ जी। तो किनिया बोरियां किरण दियाँ आलू दिया? 13 जी। 13 बोरियां। खाद किन्नी पाओगे? 3 बोरियां। 3 बोरी DAP? DAP किन्ने भी लगती पई है? ਉਹ ਤੇ ਆਏ ਕਰੀਏ 75,000 ਦੀ। 75,000 ਦੀ ਤੇ ਟੋਕਨ ਸਬਸਿਡੀ ਮਿਲ ਰਹੀ ਪਈ ਹੈ? ਮਿਲਦੀ ਪਈ ਹੈ। ਕੌਣ ਡਿੱਗੀ ਹੈ? ਹਾਂਜੀ। ਕਿੰਨੀ ਡਿੱਗੀ ਹੈ? 1,000 ਰੁਪਇਆ। ਕਿਵੇਂ ਮਿਲੀ ਹੈ? ਉਹ ਵੇ ਟੋਕਨ ਆਏ ਤਾਂ ਗਾ ਲੈਂਦੇ ਪੈਂ ਕੇ ਦੂਜੇ ਨੇ ਉਹ ਆ ਤੇ ਨਾ ਜਾਈਏ ਤਾਂ ਬੜਾ ਧਾਰ ਆ ਤੇ ਕੋਈ ਹੋਰ ਲਵੇ ਤਾਂ 500 ਦਾ। ਤੁਹਾਨੂੰ 500 ਮਿਲਿਆ ਕਿ 1,000 ਮਿਲਿਆ ਹੈ? 500। ਤੁਹਾਨੂੰ 500 ਲੱਭਿਆ? ਹਾਂਜੀ। ਤੇ ਬਾਕੀ 500 ਕੋਈ ਹੋਰ ਲੈ ਗਿਆ? ਲੈ ਗਿਆ ਜੀ। ਅੱਛਾ ਇਹਨਾਂ ਮਤਲਬ 500 ਦਾ ਤੁਸੀਂ ਟੋਕਨ ਵੇਚਿਆ ਹੈ? ਵੇਚਿਆ ਜੀ। ਇਹ ਗੱਲ ਕਰੋ ਨਾ ਹਾਂਜੀ, ਤਾਂ ਕਿ ਸਾਡੇ ਕਿਸਾਨ ਭਾਈਆਂ ਨੂੰ ਪਤਾ ਲੱਗੇ ਵੀ ਇੱਥੇ ਟੋਕਨ ਵਿਕਦੇ ਪਏ ਨੇ। ਵਿਕਦੇ ਪਏ। ਅੱਛਾ ਤੇ ਹੁਣ ਤੁਸੀਂ ਇਹਨੂੰ ਕੰਪਿਊਟਰ ਕਰਕੇ ਤੇ ਬਾਕੀ ਜਿਹੜੇ ਹੱਲਾਂ ਵਗੈਰਾ ਦੱਸੀਆਂ ਨੇ ਫਿਰ ਆਲੂ ਲਾਓਗੇ? ਹਾਂ ਜੀ। ਤੇ ਟਰੈਕਟਰ ਸੁਣਾਓ 350 ਇੱਕੀ ਮਾਡਲ ਹੈ? ਹਾਂ ਜੀ। ਕੀ ਜਿਹਾ ਚੱਲਦਾ ਪਿਆ? ਬੜਾ ਸੋਹਣਾ ਮਾਸ਼ਾ ਅੱਲਾ। ਤੇ ਮਲਟੀਲੇਜ਼ਰ ਦਾ ਜਿਹੜਾ ਹੈਗਾ ਉਹ ਵੀ ਬੜਾ ਸੋਹਣਾ। ਕਿਰਾਇਆ ਬੜਾ ਸੋਹਣਾ। ਤੇ ਕਿੰਨੇ ਦਾ ਲੈਂਦਾ ਸੀ ਪਿਛਲੇ ਸਾਲ? 5.5 ਲੱਖ। 5.5 ਲੱਖ ਦਾ? ਤੇ ਹੁਣ 6-20 ਦਾ ਹੋ ਗਿਆ ਹੈ। ਹਾਂ ਜੀ। ਤੇ ਮੇਰੇ ਖਿਆਲ 70,000 ਦੋਨੇ ਵੀ ਬਚ ਗਿਆ। ਹਾਂ ਜੀ। ਬੜੇ ਲੈਦਰ ਠੀਕ ਹੈ ਉਹਨਾਂ ਦਾ। ਬੜੇ ਲੈਦਰ ਠੀਕ ਨੇ? ਹਾਂ ਜੀ। ਵਧੀਆ ਨੇ ਬੜਾ। ਤੇ ਬਾਕੀ ਦੋਸਤਾਂ ਨੂੰ ਮਸ਼ਵਰਾ ਦਿਓ ਵੀ ਅਗਰ ਲੈਣੇ ਹੋਣ ਤਾਂ ਦੀਪਾਲਪੁਰ ਚਲੇ ਜਾਓ। ਹਾਂ ਜੀ ਦੀਪਾਲਪੁਰ ਲਗਾ ਬਿਹਤਰੀਨ ਨਾਲ ਲੱਗਦਾ। ਉਹ ਤੂੰ ਕਿੰਨੇ ਕੋਲ ਲਿਆਂਦਾ ਸੀ? ਚੌਧਰੀ ਸਾਜਦ ਕੋਲ? ਚਲੋ ਠੀਕ ਹੈ ਹੁਣ ਚਲਾਓ ਇਹਨਾਂ ਨੂੰ ਯਾਦ ਕਰਕੇ। ਇਹ ਦੱਸੋ ਕਿਹੜੇ ਗੇਅਰ 'ਚ ਫੇਰਦੇ ਪੈ ਜੇ? ਲੈ ਜੀ। ਅਤੇ ਜਦੋਂ ਮੁੱਲ ਤਾਂ ਫੇਰਦੇ ਨੇ ਉਹ ਚੌਥੇ ਲੋਅ 'ਚ ਫੇਰਦੇ ਨੇ, ਉਹ ਕਿਉਂ ਫੇਰਦੇ ਨੂੰ? ਹਾਂ ਬਸ ਦੋਸਤਾਂ ਨੇ ਵੇਖਿਆ ਉਹ ਚੌਥਾ ਲੋਅ ਲਾ ਲੈਂਦੇ ਨੇ ਆਰਾਮ ਆਰਾਮ ਨਾਲ ਮੁੱਲ ਤਾਂ ਫੇਰਦੇ ਨੇ। ਆਪਾਂ ਤਾਂ ਪਹਿਲੇ ਵੀ ਫੇਰਦੇ। ਅੱਛਾ ਤੁਸੀਂ ਮੁੱਲ ਕਿਤੇ ਕਦੇ ਨਹੀਂ ਫੇਰਾ? ਕਦੇ ਕੋਈ ਗਰੀਬ ਆ ਜਾਵੇ ਨਹੀਂ ਤਾਂ ਫੇਰ ਬੰਦ ਕਰ ਦਿੱਤਾ। ਅੱਛਾ ਰੇਟ ਕਿੰਨਾ ਲੈਂਦੇ ਪਏ ਜੀ ਮੁੱਲ 'ਤੇ ਅਗਰ ਫੇਰੀਏ ਤਾਂ? 1,500 ਰੁਪਈਆ। 1,500 ਰੁਪਈਆ ਘੰਟੇ ਦਾ? ਤੇ ਚਲੋ ਕਿੰਨਾ ਕੁ ਤੇਲ ਬੀਜਿਆ ਸੀ ਦੋਸਤੇ? 3 ਲੀਟਰ। ਸੱਚੀ ਗੱਲ ਤਾਂ ਕਰਦੇ ਬਾਅਦ 4 ਲੀਟਰ ਦੱਸਦੇ ਨੇ। ਚਲੋ ਠੀਕ ਚਲਾਓ ਅਸੀਂ ਗੰਢ ਦੀ ਪਰਫਾਰਮੈਂਸ ਵੇਖੀਏ। 1 ਮਿੰਟ ਰੁਕਿਆ ਹੈ ਇਹ ਹੁਣ ਤੁਸੀਂ ਇਹਨੂੰ ਫੇਰੇ ਲਗਾਉਂਦੇ ਪੈਣੇ ਕੀ ਕਰਦੇ ਪੈ ਜੇ? ਅਲਾ ਬਾਅਦ ਦਾ ਫੇਰਾ ਲਾਉਂਦੇ ਪੈਣੇ। ਇਹ ਸਰਵਾ ਕਰਦੇ ਪੈ ਜੇ? ਹਾਂ ਜੀ। ਸਰਵੇ ਕਰਕੇ ਫਿਰ ਮੁਕੰਮਲ ਫੇਰੋਗੇ? ਹਾਂ ਜੀ। ਸਰਵਾ ਹੋ ਗਿਆ ਬਾਅਦ ਜੀ ਦੋਰਾ ਫੇਰੋਗੇ? ਦੋਰਾ ਫੇਰੋਗੇ। ਚਲੋ ਫੇਰੋ ਅੱਲਾ ਯਾਦ ਕਰਦੇ ਦੋਸਤੋ। 385 ਤੇ ਦੱਸਿਆ ਜੀ ਕਿਸਾਨ ਭਾਈ ਨੇ, ਅਗਰ ਕਣਕ ਲਗਾਉਣੇ ਹੈ ਤਾਂ ਫਿਰ ਠੇਕਾ ਨਹੀਂ ਜੇ ਪੂਰਾ ਹੁੰਦਾ ਸਾਡਾ ਇਸ ਮਹਿੰਗਾਈ ਦੇ ਵਿੱਚ। ਆਲੂ ਅਤੇ ਮੱਕੀ
ਤੇ ਮੂੰਜੀ ਤੇ ਮੇਰਾ ਖਿਆਲ ਵੀ ਕਣਕ ਦੀ ਥਾਂ ਤੇ ਆਲੂ ਦੀ ਰੋਟੀਆਂ ਹੀ ਪਕਾ ਪਕਾ ਕੇ ਖਾਣੀਆਂ ਪਾਉਣਗੀਆਂ ਉਹ ਵੀ ਬਗੈਰ ਆਟੇ ਤੋਂ ਕਣਕ ਦੇ ਤੋਂ ਤੇ ਮੂੰਜੀ ਦਾ ਆਟਾ ਇਸਤੇਮਾਲ ਕਰਨਾ ਪਵੇਗਾ ਚਾਵਲ ਦਾ ਜੇ ਇਹ ਹਾਲਾਤ ਰਹੇ ਤਾਂ ਫਿਰ ਜਨਾਬ ਕਣਕ ਜਿਹੜੀ ਹੈ ਨਾ ਬਹੁਤ ਨਾਯਾਬ ਹੋ ਜਾਵੇਗੀ ਮਹਿੰਗੀ ਹੋ ਜਾਵੇਗੀ ਤੇ ਯਕੀਨ ਮੰਨੋ ਇਹ ਹੁਣ ਖਤਰਾ ਮੈਨੂੰ ਨਜ਼ਰ ਆਉਂਦਾ ਪਿਆ ਜੀ ਜੋ ਬੰਦਾ 20 ਕਿੱਲੇ ਦੀ ਵਾਹੀ ਕਰਦਾ ਹੈ 5 ਕਿੱਲੇ ਕਣਕ 'ਤੇ ਲਗਾਉਂਦਾ ਹੈ ਅਤੇ 15 ਜਨਾਬ ਨਾਲ ਆਲੂ ਠੋਕਦਾ ਪਿਆ ਅਤੇ ਇਹ ਕੀ ਬਣੇਗਾ ਜਨਾਬ ਆਪਣੀ ਮੁਆਸ਼ਰਤ ਦਾ ਅਤੇ ਜੇ ਗਜ਼ਾਈ ਕਿੱਲਤ ਆਪਣੀ ਇਸੇ ਤਰੀਕੇ ਪੂਰੀ ਨਾ ਹੋਈ ਤਾਂ ਫਿਰ ਤੁਸੀਂ ਰੂਸ ਅਤੇ ਚੀਨ ਵਾਲੇ ਕੋਲ ਕਣਕ ਲੈਂਦੇ ਫਿਰੋਗੇ ਇਸ ਤੋਂ ਪਹਿਲੇ ਭਾਈ ਕਿਸਾਨਾਂ ਦਾ ਕੁਛ ਸੋਚੋ ਕਿਸਾਨਾਂ ਵਾਸਤੇ ਕੁਛ ਸਬਸਿਡੀਆਂ ਦਿਓ ਇੱਕ ਤਾਂ ਤੁਸੀਂ ਟਰੈਕਟਰ ਮਹਿੰਗੇ ਕੀਤੇ ਹੋਏ ਨੇ ਦੂਸਰਾ ਤੁਸੀਂ ਜਨਾਬ ਦਰਾਈ ਹਾਲਾਤ ਮਹਿੰਗੇ ਨੇ ਡੀਜ਼ਲ ਮਹਿੰਗਾ ਹੈਗਾ ਪੈਟਰੋਲ ਮਹਿੰਗਾ ਹੈ ਹੁਣ ਤਾਂ ਇਹ ਹਾਲਾਤ ਨੇ ਅਸੀਂ ਆਪਣੇ ਪਿੰਡ ਵਿੱਚ ਜਦੋਂ ਕਿਸੇ ਨੂੰ ਕਹੀਏ ਨਾ ਭਾਈ ਆਹ ਦਿਹਾੜੀ 'ਤੇ ਆ ਜਾਓ ਪਹਿਲੇ 4-5 ਵਜੇ ਬੜੇ ਦੌੜ ਕੇ ਆਉਂਦੇ ਸਨ ਹੁਣ ਜੀ ਉਹ ਕਹਿੰਦੇ ਨੇ 700 ਰੁਪਈਆ ਮੰਗਦੇ ਨੇ 800 ਰੁਪਈਆ ਇੱਕ ਦਿਹਾੜੀ ਦਾ ਸੁਬਾਹ 8 ਵਜੇ ਆਉਣਾ ਸ਼ਾਮ 5 ਵਜੇ ਤੱਕ ਅਤੇ ਕਹਿੰਦੇ ਨੇ ਜਨਾਬ ਦਿਹਾੜੀ 'ਤੇ ਭਾਈ ਆ ਜਾਓ ਉਹ ਪਹਿਲੇ ਜਨਾਬ ਸਾਨੂੰ ਫਿਲਮ ਸੁਣਾਉਂਦੇ ਨੇ ਉਹ ਭਾਈ ਆ ਜੌ ਖੰਡ ਕਿੱਥੇ ਜਾ ਖੜੀ ਹੈ ਹੁਣ ਦੱਸੋ ਵੀ ਉਹ ਜੌ ਖੰਡ 'ਚ ਆਮ ਜ਼ਿਮੀਂਦਾਰ ਦਾ ਕੀ ਗੁਨਾਹ ਹੈ ਜਿਸ ਤਰੀਕੇ ਆਮ ਗਰੀਬ ਬੰਦਾ ਲੈਂਦਾ ਹੈ ਖੰਡ ਗਿਓ ਮਹਿੰਗੀ ਉਸੇ ਤਰੀਕੇ ਕਿਸਾਨ ਵੀ ਲੈਂਦੇ ਨੇ ਅਤੇ ਇਹ ਤਾਂ ਕੰਮ ਹੈ ਜਨਾਬ ਹਕੂਮਤ ਦਾ ਇਹ ਹਕੂਮਤ ਦਾ ਮਸਲਾ ਹੈ ਅਤੇ ਕਿਸਾਨਾਂ ਦਾ ਮਸਲਾ ਹੈ ਆਵਾਮ ਦਾ ਮਸਲਾ ਹੈ ਲੇਕਿਨ ਹਕੂਮਤ ਜਿਹੜੀ ਹੈ ਇਹ ਨਹੀਂ ਸੋਚਦੀ ਪਈ ਅਤੇ ਹੈਰਾਨ ਹੋ ਗਏ ਵੀ ਇੰਨੀਆਂ ਆਵਾਮ ਵਿੱਚ ਸ਼ਾਊਰ ਆ ਗਿਆ ਹੈ ਵੀ ਅਗਰ ਤੁਸੀਂ ਕਿਸੇ ਰਿਕਸ਼ੇ ਵਾਲੇ ਨੂੰ ਪੁੱਛੋ ਕਿਸੇ ਰੇਹੜੀ ਵਾਲੇ ਨੂੰ ਪੁੱਛੋ ਤਾਂ ਪਹਿਲੇ ਦੋਨੋਂ ਜਨਾਬ ਮਹਿੰਗਾਈ ਦੀ ਮਾਸ਼ੀਆਤ ਸੁਣਾਵਣਗੇ ਜਿਹਦੇ ਵਿੱਚ ਫਰੇਸ਼ ਜਿਹੜਾ ਨਾ ਜੌ ਖੰਡ ਦਾ ਤੇਲ ਹੈ ਅਤੇ ਫਿਰ ਜਨਾਬ ਹਕੂਮਤ ਨੂੰ ਬੁਰਾ ਬਲਾ ਆਖਣਗੇ ਅਤੇ ਨਾਲ ਹੀ ਸੌਦਾ ਜਿਹੜਾ ਨਾ ਤੁਹਾਨੂੰ ਮਹਿੰਗਾ ਦੇਸਣਗੇ ਪਤਾ ਨਹੀਂ ਇਹ ਨਿਜ਼ਾਮ ਕਦੋਂ ਠੀਕ ਹੋਣਾ ਹੈ ਮੇਰਾ ਤਾਂ ਖਿਆਲ ਹੈ ਵੀ ਜਦੋਂ ਅਸੀਂ ਆਵਾਮ ਖੁਦ ਠੀਕ ਹੋਵਾਂਗੇ ਇਹ ਨਿਜ਼ਾਮ ਵੀ ਠੀਕ ਹੋ ਜਾਵੇਗਾ ਜਿੰਨੀ ਦੇਰ ਆਵਾਮ ਖੁਦ ਠੀਕ ਨਹੀਂ ਹੁੰਦੀ ਇਹ ਨਿਜ਼ਾਮ ਵੀ ਠੀਕ ਨਹੀਂ ਹੋਣਾ ਪਹਿਲੇ ਸਾਨੂੰ ਆਪਣੇ ਵੱਲੇ ਵੇਖਣਾ ਚਾਹੀਦਾ ਹੈ ਆਪਣੇ ਦਿਲ ਵੱਲੇ ਝਾਂਕਣਾ ਚਾਹੀਦਾ ਹੈ ਆਪਣੇ ਆਪ ਨੂੰ ਠੀਕ ਕਰੀਏ ਹੁਣ ਤੁਸੀਂ ਇੱਕ ਹੋਰ ਅੰਦਾਜ਼ਾ ਤੁਹਾਨੂੰ ਮੈਂ ਦੱਸਿਆ ਸਾਹਮਣੇ ਕਾਰਪੇਟ ਰੋਡ ਹੈ ਜਨਾਬ ਸਾਡੇ ਪਿੰਡ ਦਾ ਤਕਰੀਬਨ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਤੱਕ ਜਾਂਦਾ ਹੈ 15-16 ਕਿਲੋਮੀਟਰ ਦਾ ਟੋਟਾ ਬਣਿਆ ਹੋਇਆ ਹੈ ਇਹ 2017 'ਚ ਬਣਿਆ ਸੀ ਅਤੇ ਇਹਦੇ ਉੱਪਰ ਲੱਗੇ ਹੋਏ ਸਨ ਆਈਕੈਟ ਸ਼ੀਸ਼ੇ ਜਿਹੇ ਲੱਗੇ ਹੋਏ ਸਨ ਦੋਸਤੋ ਉਹ ਜਿਹਨਾਂ ਰਿਫਲੈਕਟਰ ਵੀ ਕਹਿੰਦੇ ਨੇ ਉਹਨਾਂ ਨੂੰ ਅਤੇ ਸਾਡੀ ਆਵਾਮ ਜਨਾਬ ਇਸ ਸੜਕ ਤੋਂ ਆਈਕੈਟ ਪੱਟ ਕੇ ਨਾ ਆਪਣੇ ਘਰਾਂ ਦੇ ਅੱਗੇ ਉਹਨਾਂ ਲਗਾਏ ਹੋਏ ਨੇ ਮੈਂ ਤਾਂ ਹੈਰਾਨ ਹੋ ਗਿਆ ਇਹ ਕੌਮ ਕਰਦੀ ਸੀ ਉਸ ਤੋਂ ਇਲਾਵਾ ਇਹ ਸਾਡਾ ਰੋਡ ਇੱਕ ਪਿੰਡ ਆਉਂਦਾ ਰਸਤੇ 'ਚ ਤੁਰਬਤ ਉੱਥੇ ਮਾਸ਼ਾਅੱਲਾ ਮੈਂ ਵੇਖਿਆ ਇੱਕ ਟਰੈਕਟਰ ਡਰਾਈਵਰ ਨੂੰ ਉਹਦੇ ਪਿੱਛੇ ਡਿਸਕਾਂ ਸਨ ਉਹਨਾਂ ਜਨਾਬ ਟਰੈਕਟਰ ਨੂੰ ਰੋਕ ਕੇ ਉੱਥੇ ਪਈ ਸੀ ਮੁੰਜੀ ਦੀ ਪਰਾਲੀ ਉਹਨਾਂ ਜਨਾਬ ਸੜਕ ਦੇ ਉੱਪਰ ਪਰਾਲੀ ਰੱਖੀ ਕਮ ਅਜ਼ ਕਮ 1 ਫੁੱਟ ਉੱਚੀ ਅਤੇ ਚੌੜੀ ਪੂਰੇ ਟਰੈਕਟਰ ਜਿੰਨੀ ਅਤੇ ਫਿਰ ਉਹਨਾਂ ਉਸ ਦੇ ਉੱਪਰ ਡਿਸਕਾਂ ਲਗਾਈਆਂ ਅਤੇ ਪੱਕੀ ਨੂੰ ਜ਼ਰਾ ਨੁਕਸਾਨ ਨਹੀਂ ਹੋਇਆ ਤਾਂ ਮੈਂ ਬੜਾ ਖੁਸ਼ ਹੋਇਆ ਵੀ ਅੱਲਾਹ ਦਾ ਸ਼ੁਕਰ ਹੈ ਕੋਈ ਨਾ ਕੋਈ ਕਿਸਾਨ ਹੈਗੇ ਨੇ ਜਿਹੜਾ ਅਹਿਸਾਸ ਕਰਦੇ ਨੇ ਵੀ ਇਹ ਸੜਕਾਂ ਸਾੜੀਆਂ ਨੇ ਅਤੇ ਬਾਕੀ ਕਾਫੀ ਕਿਸਾਨ ਇਹੋ ਜਿਹੇ ਨੇ ਜਿਹੜੇ ਕਹਿੰਦੇ ਨੇ ਅਸੀਂ ਇਸ ਦੇ ਮਾਲਕ ਹੈ ਅਤੇ ਆਰਾਮ ਨਾਲ ਅਗਰ ਇੱਕ ਸਾਈਡ ਤੋਂ ਦੂਸਰੀ ਸਾਈਡ 'ਤੇ ਉਹਨਾਂ ਜਾਣਾ ਹੈ ਡਿਸਕਾਂ ਲਿਜਾਣੀਆਂ ਨੇ ਉਹਨਾਂ ਜਿਹਨਾਂ ਬਿਲਕੁਲ ਉਸੇ ਤਰੀਕੇ ਪੱਕੀ ਸੜਕ 'ਤੇ ਲੰਘਾ ਦੇਣੀਆਂ ਨੇ ਹੁਣ ਇਹ ਸਾਡੀ ਸਾਹਮਣੇ ਜੋ ਸੜਕ ਤੋਂ ਨਜ਼ਰ ਆਉਂਦੀ ਵੀ ਹੋਵੇਗਾ ਮੋਟਰਸਾਈਕਲ ਜਾ ਰਹੇ ਨੇ ਅਤੇ ਯਕੀਨ ਮੰਨੋ ਜਗ੍ਹਾ ਜਗ੍ਹਾ ਤੋਂ ਹੁਣ ਖਰਾਸ਼ਾਂ ਪੈਂਦੀਆਂ ਜਾਂਦੀਆਂ ਨੇ ਸੜਕ ਨੂੰ ਟੁੱਟਦੀ ਜਾਂਦੀ ਹੈ ਲੀਕੇ ਵੱਜ ਗਏ ਨੇ ਅਤੇ ਅਫਸੋਸ ਸਾਡੀ ਆਵਾਮ ਨੂੰ ਅਕਲ ਨਹੀਂ ਆਉਣਾ ਜਦੋਂ ਫਿਰ ਟੁੱਟ ਗਈ ਤਾਂ ਫਿਰ ਕਹਣਗੇ ਵੀ ਸਾਡੀ ਜਿਹੜੀ ਨਾ ਹਕੂਮਤ ਗੰਦੀ ਹੈ ਅਤੇ ਯਾਰ ਆਪਣੇ ਘਰ ਦੇ ਤਾਂ ਤੁਸੀਂ ਮਾਮੂਲੀ ਤੋਂ ਮਾਮੂਲੀ ਸੁਰੰਗ ਵੀ ਟੁੱਟਦੇ ਨਹੀਂ ਹੋ ਆਪਣੇ ਤਾਂ ਸੁਰੰਗਾਂ ਦਾ ਵੀ 2 ਮਿੰਟਾਂ ਦਾ ਬੜਾ ਖਿਆਲ ਕਰਦੇ ਹੋ ਵੀ ਇਹ ਟੁੱਟ ਨਾ ਜਾਵਣ ਅਤੇ ਸਾਡੀ ਜਿਹੜੀਆਂ ਸੜਕਾਂ ਹੈਗੀਆਂ ਨੇ ਗੌਰਮੈਂਟ ਦੀਆਂ ਸੜਕਾਂ ਆਪਣੀਆਂ ਸੜਕਾਂ ਆਪਣੇ ਟੈਕਸ ਦੇ ਪੈਸਿਆਂ ਨਾਲ ਸੜਕਾਂ ਬਣੀਆਂ ਜਾਂਦੀਆਂ ਨੇ ਇਹਦਾ ਵੀ ਸਾਨੂੰ ਸਾਰੇ ਕਿਸਾਨ ਭਾਈਆਂ ਨੂੰ ਡਰਾਈਵਰਾਂ ਨੂੰ ਖਿਆਲ ਕਰਨਾ ਚਾਹੀਦਾ ਹੈ ਤਾਂ ਕਿ ਇਸ ਸੜਕ ਤੋਂ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਉਠਾਈਏ ਇਹ ਨਾ ਹੋਵੇ ਵੀ ਆਏ ਰੋਜ਼ ਆਏ ਹਰ 5 ਸਾਲੇ ਨਵੀਂ ਦੁਬਾਰਾ ਬਣੇ ਅਤੇ ਜਿੰਨੀ ਵਾਰੀ ਦੁਬਾਰਾ ਸੜਕ ਬਣੇਗੀ ਉੰਨੀ ਵਾਰੀ ਉਹ ਪੈਸੇ ਲੱਗਣਗੇ ਅਤੇ ਉਹ ਤੁਹਾਡੇ ਸਿਰ 'ਤੇ ਇੰਨੇ ਭਰਾਓ ਅਤੇ ਕੋਸ਼ਿਸ਼ ਕਰੋ ਆਪਣੀ ਸੜਕਾਂ ਦੀ ਹਿਫਾਜ਼ਤ ਕਰੋ ਆਪਣੇ
हर उस चीज़ की जो गवर्नमेंट ने तुहानू सहूलत दी हुई उसकी हिफाजत करो, इन समझो ये साड़ी अपनी इजाती है। तो मेरा भराओ आ 385 पहला नंबर फेर सी, इस तो बाद फिर दूसरा, फिर जनाब हल ते रूटर उहदा कम शुरू हो जा सीधा ताकि आलू की जिहड़ी बिजाई है वह मुकम्मल हो सके। टायर जड़े ने इन्हें चेंज ने, बिलारस वाले पाए हुए हैं जनाब रिम टायर ताकि खेलियां जड़ियाँ आलू दिया अच्छिया तो अच्छी निकलन। तो 85 के जो जेन्युइन टायर ने वो थोड़े चौड़े होंगे ने, वो काम नहीं देंगे, बाकी डेजर से तो काम देंगे ने, आलू सुहागे से भी काम देंगे ने, सिर्फ आलू की खेली तो मक्की की खेली वास्ते काम नहीं देंगे। तो हूँ मैं अपने भरावों से लैंना याद तो तुहाडा भरा मियां मुहम्मद अफजल बट्टू, अल्लाह हाफिज़, पाकिस्तान जिंदाबाद।